अस्सलाम वालेकुम दोस्तों, ਇਹ ਟਰੈਕਟਰ ਵੇਖ ਲਓ 2013 ਮਾਡਲ ਜੇ। ਇੰਜਨ ਟਾਇਰ ਤੁਹਾਡੇ ਸਾਹਮਣੇ ਨੇ। ਅੱਧਿਆਂ ਦਾ ਥੋੜਾ ਕੱਟ ਕਰ ਲਓ। ਰੰਗ ਨੂੰ ਇੰਜਨ ਦਾ ਚੰਗਾ ਹੈ। ਬੰਪਰ ਹੁੱਕ ਸੀਟ ਸੂਟ ਨਾਲ ਮਿਲੇਗੀ। ਟਰੈਕਟਰ ਬੰਦੇ ਨੇ ਬੜੇ ਸ਼ੌਕ ਨਾਲ ਰੱਖਿਆ ਸੀ ਤੇ ਆਪਣਾ ਮਜਬੂਰੀ ਦੀ ਵਜ੍ਹਾ ਤੋਂ ਵੇਚ ਰਿਹਾ। ਜੇ ਕਿਸੇ ਭਾਈ ਨੂੰ ਚਾਹੀਦਾ ਹੋਏ ਤੇ ਰਾਬਤਾ ਨੰਬਰ ਥੱਲੇ ਆ ਗਿਆ ਤੇ ਰਾਬਤਾ कर सकता है। ये ट्रैक्टर खलोता है जी इस टाइम बिहाड़ी दे एरिए दे विच। जिस किसी नूं ज़रूरत होए राबता कर सकता है।